सत श्री अकाल जी, न्यूज़ एशिया पंजाबी देख रहे हो तुसी ते मेरा नाम है कुलवंत सिंह। सेहत मामलों नूं लैके अज एक बार असी फिर चर्चा करांगे विश्व प्रसिद्ध डॉक्टर वरिंदर सिंह भुल्लर होणा दे नाल। ते अज दा विशा रहेगा जिम प्रोटीन। जिम दे आउण वाले बच्चे जिहड़े ने, नौजवान जिहड़े ने, उह प्रोटीन, नकली प्रोटीन जिहड़े खांदे ने। लंघे समें दे विच नाभा दे अंदर एक पहलवान, एक बॉडी बिल्डर दी जिम दा प्रोटीन यूज़ करन दे कारण किया जा रहा है, क्योंकि वह जिम का प्रोटीन बहुत यूज करता सी। जदों उसकी डैथ हो गई तो उस तो बाद किया जाने लग पाया कि जिम का प्रोटीन यूज करता सी, इस करके इसकी डैथ हुई है। सो जिम का प्रोटीन जिहड़ा असी लै रहे हैं, जिम वाले प्रोटीन लै रहे हैं, कितना का असर पाँदा बॉडी के उत्ते, किस तरीके नाल प्रोटीन जिहड़े ने बॉडी नूं बिल्ड करते हैं, बनाते हैं, तो किस तरीके नाल जेकर प्रोटीन माड़ा चला जाए तो वह बॉडी नूं खराब करन दे विच जिहड़ी आ उह बहुत वड्डा रोल अदा करते हैं। डॉक्टर साहब, तुहाडा न्यूज़ एशिया पंजाबी ते बहुत बहुत स्वागत है। न्यूज़ एशिया पंजाबी और सारे दर्शकों मेरे वालों प्यार भरी सत श्री अकाल। सत श्री अकाल डॉक्टर साहब। प्रोटीनस जिहड़े ने वो शरीर का एक अहम अंग है, क्योंकि प्रोटीन तो बिना शरीर जिहड़ी आ वो चल नहीं सकता। प्रोटीन है तो शरीर है, शरीर तो प्रोटीन जिहड़े ने वो जे तो कुदरती ढंग तरीकों के होण तां वो शरीर नूं जिहड़ा वो फायदा पहुँचाउंदे ने, लेकिन जेकर आपां नकली प्रोटीन खा लैंदे आ तो उहदा जिहड़ा आपां नूं नुकसान हुंदा ये अक्सर अपने सुणन च आउंदा हैगा। अज आपां इसे ते चर्चा करदे आ कि कुदरती प्रोटीन आपां नूं किहड़े साधनां राहीं मिलदे ने, ते जिहड़े नकली प्रोटीन ने वो किहड़े साधनां राहीं मिलदे ने, किहड़े प्रोटीन साडे वास्ते फायदेमंद ते किहड़े किहड़े नुकसानदार। जी नैचुरली है जी, बॉडी नूं प्रोटीन चाहीदे ने, लेकिन नैचुरली चाहीदे ने। वड्डी चीज़ है कि जिम कल्चर है, ये अमेरिकन एंड यूरोपियन कल्चर है। अपने इतने खाड़ा कल्चर होंदा सी वैसे इंडिया दे विच, पहला एक कच्ची जगह पर पह आपस घुलिया जाता सी, जिदे विच एक दूसरे के मसल का जोर लगता सी, और एक नैचुरल जिहड़ी और आर्टिफिशियल नहीं और ओरिजिनल एक ऊर्जा बॉडी के अंदर क्रिएट होंदी, और मसल की भी स्टैमिना गेन होंदा सी उहदे विच। ठीक है, तो ये एक अलग तो एक मॉडर्न कल्चर लगा लो। ठीक है, जिहड़ा कि जिहदा एक बेस है USA और यूरोपियन बेस है। ठीक है, और ये एक ट्रेंड बनया कि साडे मसल्स होण, जिहदा जो जो भी इन्हां दे कोई वी शेप बनाउण लई जांदा, कोई बाइसेप बनाउण लई अगे जांदा, तां ओह एक प्लस सैलिब्रिटी भी इहनूं फॉलो करदे ने, उहनूं देख के जिहड़े यंगस्टर ने ओह भी इहनूं फॉलो करदे ने, तां उस दौड़ दे विच कि कि मेरी बॉडी भी इस तरह की होवे, मेरा बाइसेप भी इस तरह का होवे। ठीक है, उस दौड़ दे विच फिर जिहड़े कि जिन्हों वे प्रोटीन का नाम दिता जाता वो यूज़ किया जाता। लेकिन मैं चीज़ जरूर कहना चाहूँगा दर्शकों नूं भी और जिहड़े यूज़ कर रहे ने, अखा बंद करके ना यूज़ ना किया जाए। इहदे बारे थोड़ी जी अपनी लैवल ते भी तुसीं R&D करो। ठीक है, और अखां नूं खोल के इस चीज़ नूं यूज़ करो, क्योंकि तुसीं जे बॉडी बनानी है वो तो एक दो साल ही नहीं ना बनानी। वड्डी चीज़ है कि तुसी की प्लान करके सब चीज़ों को चूज़ कर रहे हो, कि ये प्लान करके कर रहे हो कि तुहाडी उम्र का तुहानू पता ही नहीं, कि ये प्लान करके कर रहे हो कि जो उम्र है सानू, इस सच्चाई है कि उम्र सानू परमेश्वर ने दिती है, बट ये भी सच्चाई है कि जो भी घटाई है इंसान ने अपनी आदतों करके घटाई है, परमेश्वर कभी उम्र नहीं घटाता है। उन्हें जे इस उम्र को बिल्ड किया है 100 साल 125 साल लिए तो जा सकते साडा शरीर, पर वो सानू थोड़ा बहुत अखा खोलनिया पैनिया ने, और अखा बंद करके इन चीज़ों वाल ना आया जाए, और कोई टैंपरेरी सोच के कि मैं, मेरी उम्र 21 साल है या 22 साल है, मैं इन चीज़ें यूज़ कर लूँगा और मेरे एक बॉडी का स्ट्रक्चर उस तरह डिवेलप हो जाएगा, हो भी जाएगा, कोई शक नहीं कर रहे ने। मेरा सवाल है कि 35 साल तुम कितने खड़े हो, 45 कितने खड़े हो, 55 कितने खड़े हो। अज 21 साल की उम्र चीज़ परिवार चो, तुहाडी मदर भी कोल है, तुहाडा फादर भी कोल है, तुहाडा ब्रदर भी कोल है, 25 साल की एज तो भी सारा स्ट्रक्चर अपने कोल है। 35 साल के इन्हां चों बहुत लोगों ने घट होना, तुहाडे 45 साल के हो सकता कि 80% मैंबर तुहाडे नाल ना हो, पर 55 साल के जी नव स्ट्रक्चर होएगा, नवी लेयर होएगी, नवी जनरेशन तुहाडे नाल होगी, पुरानी जनरेशन का हो सकता कोई परसन नाल हो भी ना। मेरे कहने का मतलब है कि जो 55-60 साल की उम्र च कि तुहाडी बॉडी इन्हां तुहाडा साथ देने लिए तैयार होएगी, जे नहीं होएगी तो उस टाइम से तुहानूं एक फैमिली मैंबर की जरूरत होएगी, तो तुसीं किहनूं सोचदे हो कि 55-60 साल की उम्र से किहड़ा फैमिली मैंबर तुहाडे नाल तुहाडी बॉडी की हैल्प कराउण लई तैयार होएगा। आई थिंक कोई किसी को टाइम नहीं हैगा, अज नहीं हैगा,
अज तो 20-25 साल बाद किसी को होएगा आप मान सकते हैं। सो एखा बन करके ना यूज़ किया जाए, कुदरत का बनाया ढांचा है, इनू मजाक ना लिया जाए। प्रोटीन दे बहुत बहुत नैचुरली बेस भी है, उधर ते भी आप जिक्र करांगे। सब तो पहला मैं दसना चाहूँगा कि साइड इफेक्ट्स की ने, किड़े किड़े ऑर्गन नूं ये डैमेज कर सकते हैं, क्योंकि प्रोटीन वर्ड आ गया तो इतों एक चीज़ तो बहुत सारे दर्शक भी समझ गए होंगे, किडनी ते बहुत ज़्यादा प्रेशर जाता है, किडनी का स्ट्रैस वध जाता है, वह कम वध जाता है किडनी का, जो किडनी का कम वध नैचुरली है, वार वार किडनी ओवरवर्क करना पड़ेगा, वार वार करना, यूरिक एसिड बढ़ जाना, वो तो यूरिक एसिड बढ़ जाना, किडनी इन्फेक्शन बन जानी, किडनी सिस्ट बन जानी, स्टोन बन जाना, सब कुछ, स्वेलिंग आ जाना, वो सब कुछ है। लेकिन इन सीधा सीधा समझ कि किडनी जो ज़्यादा काम करना पाया, जिहड़ा काम किडनी ने 80 साल करना सी, वह काम असी उस तो अगले 10 साल लै लें, तो नैचुरली है कि 80 साल तक साडे शरीर में नहीं लैके जाएगी, तो किडनी फेलियर भी ये हो सकता है, ठीक है। इस करके प्रोटीन एक्सैस मात्रा च ना दिता जाए, ठीक है। दूसरे नंबर आ जाता जी कि जो अपना हार्ट फेलीयर है वह भी हो सकता है, ज़्यादा मात्रा में जो अं चीज़ों लेने है तो हार्ट में भी ज़्यादा वर्क, जो किडनी वर्क करना पै रहा, देखो तीन चीज़ आ रहे, पहला लीवर में, सब तो पहला किडनी तो भी पहला आ जाए लीवर, क्योंकि वे प्रोटीन मैं मेरी काफ़ी जो लोग यूज़ कर रहे हैं उन्होंने भी मेरी डिस्कशन हुई है, तो मैं क्या भी तुम की आर एंड डी करते हो यूज़ करने तो बाद उन्होंने एक ब्या वर्ड जो उन्होंने शब्द यूज़ किए कहते जी ये लीवर न तो ज़्यादा मात्रा च भुख पैदा की जाती है तो इनू लिया जाता है जो तो असं फिर अपनी डाइट लेने और जिदे नाल फिर अगे सानू अपनी बॉडी नू उस स्ट्रक्चर से ढालने से हेल्प मिलती है, क्योंकि अल्टीमेट तो मसल्स है ना, ठीक है, फाइबर की मात्रा अंदर मसल फाइबर जो फैट आ मात्रा स्टोर होनी है, तो वह कहें जी इस लीवर की भुख वधाई जाती है ये। अच्छा, तो फिर वो होर भी उन्होंने बहुत सारे टैबलेट का ना लिया, कहते सानू नाल सपोर्टिव तौर पर खाने लिए दिखाई जाती ने ता जो तुहाडी भुख बरकरार रहे, यदा मतलब लीवर तो भी ज़्यादा काम ले लिया, जो तो लीवर को ज़्यादा काम आया तो किडनी को भी ज़्यादा आएगा, तो किडनी को ज़्यादा आएगा तो हार्ट को भी ज़्यादा आएगा, ठीक है। सो मैं ता ही तो क्वेश्चन किया है दर्शकों कि तुसी की सोच के शुरू कर रहे हो कि तुसी 10 साल ही होर जिउणा है कि तुसी 40 साल तक ही जिंदगी है तुहाडी कि 50 साल की उम्र एक्सपैक्ट करते हो आपकी, ठीक है। तो इस चीज़ में सोच के शुरू करो, ठीक है। ये कता नहीं हो सकता कि जेडे अंग 100 साल चलन की वो इम्यूनिटी है तो उन्होंने तुम ओवर यूज़ कर लो तो फिर भी 100 चले, ठीक है। तो ओवर यूज़ करोगे तो उन्हें परसेंटेज उसकी घटती जानी है तो उन्हें पिछों कटौती होंगी जानी है। सो जी जवानी के साल ने वो 20 से 40 वाले ही ने, ये 20 साल के लिए असी आने वाले 50 साल आपके खराब ना करिए, और जे लेना है तो इन नैचुरली तरीके डिवेलप करिए लीए। सो किडनी तो बाद हार्ट, हार्ट तो बाद तीसरा चीज़ आ गया डाइजेस्टिव सिस्टम, जिद गट लीकेज जिन्हों आप बोल दें गट फेलीयर भी बोल सकते आप, लीकी गट भी कह, हाँ लीकी गट भी कह सकते हैं। रीज़न ये है कि ये लैक्टोफेरिन नाम का एक एंटीबैक्टीरियल कंपाउंड होंगे, ठीक है, और उस कंपाउंड का क्योंकि एंटीबैक्टीरियल है तो जी सा गट सिस्टम के स्मॉल लार्ज इंटस्टाइन के जो गुड बैक्टीरिया है ये उन्होंने डिस्ट्रॉय करता, जो उन्होंने डिस्ट्रॉय करेगा तो साड़ी जी गट सिस्टम है वो इम्यूनिटी घटेगी और लीकेज होएगी। और गट की होंगे एक साइड पर ब्लड स्ट्रीम चल रही है, एक साइड पर फूड आ रहा है इंटस्टाइन के फूड पाइप के भोजन वाली सॉरी, ठीक है। तो एक साइड पर भोजन आ रहा, एक साइड पर ब्लड चल रहा, वो बहुत ही पतली जी लेयर, कितनी पतली, एक पेपर तो भी पतली होंगी है, मैम्ब्रेन, हाँ मैम्ब्रेन कह सकते, हाँ झिल्ली, झिल्ली की तरह बहुत पतली जी होंगी, उसके विच लीकेज हो जाती है, जो लीकेज आती है तो वह ब्लड फूड च मिक्स होने लग पाता, ठीक है, वो इंटेस्टाइन के जो फिर मिक्स हो जाता, फिर स्टूडा फूड दूसरा ब्लड भी आने लग पाता, तो इट मीनस वो गट सिस्टम में भी डैमेज करता है। और नैक्सट है वेट गेन होना, ये जो कार्बो पाए जाते हैं, कार्बोहाइड्रेट्स पाए जाते हैं, वह रॉ मटीरियल शुगर है, ठीक है। तो शुगर जो एक्सैस मात्रा जाएगी तो नैचुरली गल वेट में गेन करेगी, ठीक है। और नैक्सट आ गया फैटिक्यू एंड वीकनेस, मीनस
ਜਿਹੜੀ ਤੁਹਾਡੀ ਕਮਜ਼ੋਰ ਵੀਕ ਉਹਨੂੰ ਹਜ਼ਮ ਨਾ ਕਰਨ ਦੀ ਜਿਹੜੀ ਕਪੈਸਿਟੀ ਸਾਡੀ ਉਹ ਘੱਟ ਹੁੰਦੀ ਹੈ, ਸਾਡਾ ਮੈਦਾ ਕਮਜ਼ੋਰ ਹੁੰਦਾ ਅਤੇ ਸਾਡਾ ਸਾਡੇ ਅੰਦਰ ਥਕਾਵਟ ਵੱਧ ਜਾਂਦੀ ਹੈ। ਮਤਲਬ ਜਿਹੜੇ ਬੰਦੇ ਨੇ, ਜ਼ਰੂਰੀ ਨਹੀਂ ਕਿ 10 ਬੰਦੇ ਨੂੰ ਤੁਸੀਂ ਦੋਗੇ ਤਾਂ 10 ਦਾ ਮੈਦਾ ਇੱਕੋ ਜਿਹਾ, ਉਹ ਡਾਈਜੈਸਟ ਹੀ ਨਹੀਂ ਕਰਵਾਏਗਾ ਉਹਨੂੰ। ਅੱਛਾ, ਜਿਹਦਾ ਮੈਦਾ ਡਾਈਜੈਸਟ ਨਹੀਂ ਕਰ ਪਾ ਰਿਹਾ ਉਹਨੂੰ ਵੀ ਤਾਂ ਉਹ ਡਾਈਜੈਸਟ ਕਰਵਾਇਆ ਜਾ ਰਿਹਾ, ਠੀਕ ਹੈ, ਤਾਂ ਉਹ ਉਹਦੇ 'ਚ ਚੁਸਤੀ ਫੁਸਤੀ ਨਹੀਂ ਆਉਣੀਗੀ, ਉਹ ਉਸ ਫੁਰਤੀ ਦੇ ਵਿੱਚ ਨਹੀਂ ਰਹੇਗਾ, ਉਹਨੇ ਉਲਟਾ ਹੋਰ ਸੁਸਤ ਹੋ ਜਾਣਾ, ਥਕਾਵਟ ਵੱਧ ਜਾਣੀ ਉਹਦੀ, ਉਹਦੇ ਕੋਲ ਆਪਣਾ ਸਰੀਰ ਲੈ ਕੇ ਨਹੀਂ ਤੁਰਿਆ ਜਾਂਦਾ, ਠੀਕ ਹੈ, ਜਿਹਨੂੰ ਕਹਿੰਦੇ ਵੀ ਆਪਾਂ ਕਹਿੰਦੇ ਵੀ ਇਹਦਾ ਲੀਵਰ ਕਮਜ਼ੋਰ ਹੈ, ਇਹਨੂੰ ਛੇਤੀ ਹਜ਼ਮ ਨਹੀਂ ਹੁੰਦਾ, ਤਾਂ ਇਸ ਤਰ੍ਹਾਂ ਦਾ ਪਰਸਨ ਵੀ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦਾ ਉਹਦੇ ਲਈ ਹੋਰ ਹਾਰਮਫੁੱਲ ਹੋ ਜਾਂਦੀਆਂ ਨੇ ਚੀਜ਼ਾਂ, ਠੀਕ ਹੈ। ਸੋ ਇਹ ਇੱਕ ਕੰਟੀਨਿਊ ਇੱਕ ਇਸ ਤਰ੍ਹਾਂ ਦੇ ਸਾਈਡ ਇਫੈਕਟਸ ਨੇ, ਤਾਂ ਸਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ R&D ਔਰ ਗਿਆਨ ਲੈ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਯੂਜ਼ ਕਰਨਾ ਚਾਹੀਦਾ। ਡਾਕਟਰ ਸਾਹਿਬ, ਜਿਹੜਾ ਪ੍ਰੋਟੀਨ ਆਪਾਂ ਮਾਰਕੀਟ 'ਚੋਂ ਲੈ ਰਹੇ ਹਾਂ, ਕਿਹੜੇ ਪ੍ਰੋਟੀਨ ਆਪਾਂ ਨੂੰ ਹਾਨੀਕਾਰਕ ਨੇ? ਜਿਹੜੇ ਜਿਮ ਪ੍ਰੋਟੀਨ ਦੇ ਵਿੱਚ ਆਪਾਂ, ਇੱਕ ਤਾਂ ਹੁੰਦੇ ਡੱਬਾਬੰਦ ਪ੍ਰੋਟੀਨ ਜਿਹੜੇ ਆਪਾਂ ਪਾਊਡਰ ਹੁੰਦੇ ਨੇ ਜਿਹੜੇ, ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਨੰਬਰ 2 ਦੇ ਉੱਤੇ ਆ ਜਾਂਦੇ ਨੇ ਜਿਵੇਂ ਆਪਾਂ ਨੌਨ ਵੈਜ ਖਾ ਰਹੇ ਹਾਂ, ਜਿਵੇਂ ਆਪਾਂ ਪ੍ਰੋਟੀਨਸ ਜਿਹੜੇ ਨੇ ਦੂਸਰੇ ਜਿਹੜੇ ਕਿਸੇ ਹੋਰ ਸ਼ੇਪ ਦੇ ਵਿੱਚ ਲੈ ਰਹੇ ਹਾਂ, ਮਿਲਕ ਲੈ ਰਹੇ ਹਾਂ, ਦੁੱਧ ਲੈ ਰਹੇ ਹਾਂ, ਦੁੱਧ ਤੋਂ ਬਣੀਆਂ ਚੀਜ਼ਾਂ ਲੈ ਰਹੇ ਹਾਂ, ਇਹ ਆ ਜਾਂਦੇ। ਕਿਹੜੇ ਪ੍ਰੋਟੀਨ ਜਿਹੜੇ ਨੇ ਉਹ ਜ਼ਿਆਦਾ ਹਾਨੀਕਾਰਕ? ਆਪਾਂ ਜਿਹੜੀ ਪ੍ਰੋਟੀਨ ਦੀ ਗੱਲ ਕਰੀਏ, ਵੇ ਪ੍ਰੋਟੀਨ ਮਤਲਬ ਪਾਊਡਰ ਪ੍ਰੋਟੀਨ ਜੇ ਡੱਬਾ ਬੰਦ, ਠੀਕ ਹੈ, ਜਿਹਦੇ ਵਿੱਚ ਦਿਖਾਇਆ ਜਾਂਦਾ ਕਿ ਮਸਲਾ ਉਹਦਾ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਤੁਸੀਂ ਖਾਲੀ ਉਹਦੀ ਨਿਊਟ੍ਰੀਸ਼ਨਲ ਵੈਲਿਊ ਨੂੰ ਨਾ ਪੜ੍ਹੋ, ਮਤਲਬ ਲਿਖਿਆ ਹੋਇਆ ਇੰਨੇ ਵਿਟਾਮਿਨਸ, ਇੰਨੇ ਪ੍ਰੋਟੀਨ, ਸਭ ਕੁਝ ਲਿਖਿਆ, ਉਹਦਾ ਇਨਗਰੀਡੀਐਂਟਸ ਵੀ ਤਾਂ ਪੜ੍ਹੋ ਨਾ, ਸੋਰਸ ਕਿੱਥੋਂ ਲਿਆ ਗਿਆ, ਜੇ ਇਹਦੇ ਅੰਦਰ ਪ੍ਰੋਟੀਨ ਪਾਇਆ ਤਾਂ ਸੋਰਸ ਕੀ ਹੈ, ਠੀਕ ਹੈ, ਇਹਨਾਂ ਤਾਂ ਸਾਨੂੰ ਦੇਖਣਾ ਪਏਗਾ ਨਾ, ਠੀਕ ਹੈ। ਤਾਂ ਉਹਦੇ ਜੇ ਅਸੀਂ ਇਕੱਲੀ ਨਿਊਟ੍ਰੀਸ਼ਨ ਵੈਲਿਊ ਪੜ੍ਹ ਰਹੇ ਹਾਂ ਤਾਂ ਉਹ ਤਾਂ ਪ੍ਰਭਾਵਿਤ ਹੋ ਰਹੇ, ਅਤੇ ਇਹ ਤਾਂ ਸਾਡੀ ਅਗਿਆਨਤਾ ਹੋ ਗਈ ਨਾ, ਤਾਂ ਉਹਦਾ ਰੋ ਮਟੀਰੀਅਲ ਪੜ੍ਹੋ, ਉਹਦਾ ਇਨਗਰੀਡੀਐਂਟਸ ਪੜ੍ਹੋ ਕਿ ਇਹਦੀ ਸਮੱਗਰੀ ਕਿੱਥੋਂ ਲਈ ਗਈ ਹੈ, ਜੋ ਇਹਦੇ 'ਚ ਪਾਇਆ ਹੈ, ਉਹਦੇ ਸੋਰਸ ਕੀ ਕਿੱਥੋਂ ਚੱਕੇ ਹੋਏ ਨੇ ਇਹਨਾਂ ਨੇ, ਤਾਂ ਗੂਗਲ ਕਰ ਸਕਦੇ ਹਾਂ, ਟੈਕਨੋਲੋਜੀ ਆਪਣੇ ਕੋਲ ਹੈ। ਜੇਕਰ ਡਾਕਟਰ ਸਾਹਿਬ ਬੰਦਾ ਪ੍ਰੋਟੀਨ ਲੈ ਬੈਠਾ, ਮੰਨ ਲਓ ਵੀ ਇੱਕ ਜਿਮ ਦਾ ਪ੍ਰੋਟੀਨ ਲੈ ਬੈਠਾ, ਬੋਡੀ ਨੇ ਉਸਨੂੰ ਰਿਐਕਟ ਕਰਤਾ ਜੀ, ਤਾਂ ਕੋਈ ਤਰੀਕਾ ਅਜਿਹਾ ਜਿਹੜਾ ਕਿ ਬੋਡੀ ਨੂੰ ਬਿਲਡ ਵੀ ਕਰੇ ਉਹ, ਅਤੇ ਨਾਲ ਨਾਲ ਜਿਹੜੇ ਇਸ ਤਰ੍ਹਾਂ ਦੇ ਪ੍ਰੋਟੀਨ ਜਿਹੜਾ ਹੁਣ ਜਿਹੜੇ ਹੁਣ ਤੱਕ ਲੈ ਚੁੱਕੇ, ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ, ਸ਼ਾਇਦ ਉਹ ਪ੍ਰੋਟੀਨ ਲੈ ਵੀ ਰਹੇ ਹੋਣ, ਪਰ ਉਹ ਇਹ ਵੀ ਨਹੀਂ ਹੁੰਦਾ, ਹੋ ਸਕਦਾ ਵੀ ਉਹ ਜਿਮ ਜਾਣਾ ਹੀ ਛੱਡ ਦੇਣ, ਅਤੇ ਇਹ ਵੀ ਨਹੀਂ ਹੋ ਸਕਦਾ ਕਿ ਉਹ ਉਹੀ ਪ੍ਰੋਟੀਨ ਲੈਂਦੇ ਰਹਿਣ ਫਿਰ ਵੀ, ਅਤੇ ਜਿਹੜੇ ਪ੍ਰੋਟੀਨ ਲੈ ਰਹੇ ਨੇ ਇੱਕ ਤਾਂ ਉਹ ਪ੍ਰੋਟੀਨ ਦੀ ਬਜਾਏ ਬਦਲ ਕੀ ਪ੍ਰੋਟੀਨ ਲੈਣ, ਨੰਬਰ 2 ਦੇ ਉੱਤੇ ਉਹ ਜਿਹੜਾ ਵਿਕਾਰ ਅੰਦਰ ਪੈਦਾ ਹੋ ਗਿਆ ਉਸ ਤੋਂ ਬਚਣ ਲਈ ਕੀ ਕਰਨਾ? ਜਿਹੜਾ ਵਿਕਾਰ ਪੈਦਾ ਹੋ ਗਿਆ, ਦੇਖੋ ਉਹਨੂੰ ਬਚਣ ਲਈ ਤਾਂ ਨਾਲ ਕੁਛ ਰੈਮਡੀਜ਼ ਦਾ ਸਹਾਰਾ ਲੈਣਾ ਹੀ ਪੈਣਾ। ਬਾਕੀ ਨੈਚੁਰਲੀ ਪ੍ਰੋਟੀਨ ਬਹੁਤ ਅੱਛੀ ਅੱਛੀ ਫਾਰਮੂਲੇਸ਼ਨਸ ਨੇ, ਆਯੁਰਵੇਦਾ 'ਚ ਵੀ ਨੇ, ਨੇਚਰਪੈਥੀ 'ਚ ਵੀ ਨੇ, ਉਹਨਾਂ ਨੂੰ ਫੋਲੋ ਕਰ ਸਕਦੇ ਹੈਗੇ ਆ, ਔਰ ਆਪਾਂ ਉਹ ਦਰਸ਼ਕਾਂ ਨਾਲ ਸ਼ੇਅਰ ਵੀ ਕਰਾਂਗੇ ਕਿ ਉਹਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ, ਕਿਵੇਂ ਯੂਜ਼ ਕਰ ਸਕਦੇ ਹਾਂ, ਔਰ ਇਹ ਚੀਜ਼ਾਂ ਘਰੇ ਬਣ ਜਾਂਦੀਆਂ ਨੇ। ਸਪਰਾਊਟਸ ਵਗੈਰਾ ਵੀ? ਸਪਰਾਊਟਸ ਵੀ ਉਹਦਾ ਇੱਕ ਪਾਰਟ ਹੈ, ਲੇਕਿਨ ਅਗਰ ਆਪਾਂ ਮਸਲ ਬਣਾਉਣ ਦੇ ਲਈ ਲੈਣਾ ਤਾਂ ਉਹਦੀ ਇੱਕ ਬੜੀ ਅੱਛੀ ਫਾਰਮੂਲੇਸ਼ਨ ਹੈ, ਉਹ ਮੈਂ ਜ਼ਰੂਰ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹੂੰਗਾ, ਇਹਨੂੰ ਨੋਟ ਵੀ ਕਰ ਸਕਦੇ ਨੇ ਦਰਸ਼ਕ, ਔਰ ਇਹਦੇ ਵਿੱਚ ਮੇਨ ਚੀਜ਼ ਸਭ ਤੋਂ ਪਹਿਲੀ ਸਮੱਗਰੀ ਆ ਜਾਂਦੀ ਆ ਬਦਾਮ, ਠੀਕ ਹੈ, ਦੂਸਰੀ ਸਮੱਗਰੀ ਇਹਦੇ 'ਚ ਆ ਜਾਂਦੀ ਆ ਅਖਰੋਟ, ਠੀਕ ਹੈ, ਮੈਂ ਨਾਲ ਮਾਤਰਾ ਵੀ ਜ਼ਰੂਰ ਕਨਫਰਮ ਕਰ ਦਿੰਦਾ ਤਾਂ ਜੋ ਤੁਸੀਂ ਨੋਟ ਕਰੋ ਔਰ ਇਹਨੂੰ ਸ਼ੁਰੂ ਵੀ ਕਰ ਸਕਦੇ ਹੋ। ਬਦਾਮ 100 ਗ੍ਰਾਮ ਔਰ ਜਿਹੜਾ ਅਖਰੋਟ ਆ ਉਹ ਵੀ 100 ਗ੍ਰਾਮ, ਜੌਂ ਦਾ ਦਲੀਆ, ਠੀਕ ਹੈ, ਉਹ 50 ਗ੍ਰਾਮ ਹੈ, ਔਰ ਮਿਲਕ ਪਾਊਡਰ ਉਹ ਵੀ 50 ਗ੍ਰਾਮ ਹੈ ਇਹਦੇ 'ਚ, ਮੂੰਗਫਲੀ 100 ਗ੍ਰਾਮ ਹੈ ਇਹਦੇ 'ਚ, ਸ਼ੀਆ ਸੀਡ 2 ਚਮਚ, ਸ਼ੀਆ ਸੀਡ ਜਿਹੜੇ 2 ਚਮਚ ਨੇ, ਪੰਪਕਿਨ ਸੀਡ ਇਹ 100 ਗ੍ਰਾਮ, ਕੱਦੂ ਦੇ ਵੀ, ਹਾਂ ਕੱਦੂ ਦੇ ਵੀ 100 ਗ੍ਰਾਮ, ਇਲਾਚੀ ਜਿਹੜੀ ਹੈਗੀ ਆ ਉਹ 5-7 ਪੀਸ ਆਪਾਂ ਇਹ 'ਚ ਲੈਣੇ ਨੇ, ਛੋਟੀ ਇਲਾਚੀ ਜਿਹੜੀ, ਠੀਕ ਹੈ, ਉਹ ਵਾਲੀ, ਔਰ ਅਸ਼ਵਗੰਧਾ 1 ਚਮਚ, ਠੀਕ ਹੈ, ਇਹ ਸਾਰਿਆਂ ਨੂੰ ਆਪਾਂ ਇਕੱਲੇ ਇਕੱਲੇ ਨੂੰ ਪੀਸਣਾ, ਅਲੱਗ ਅਲੱਗ ਪੀਸਣਾ, ਕਾਹਦੇ 'ਚ, ਮਿਕਸੀ 'ਚ ਹੈ ਜਾਂ ਕੁੰਡੀ ਸੋਟੇ 'ਚ? ਮਿਕਸੀ 'ਚ ਪੀਸ ਸਕਦੇ ਹੋ, ਅਲੱਗ ਅਲੱਗ ਪੀਸਣਾ ਹੈਗਾ, ਉਸ ਤੋਂ ਬਾਅਦ ਇਹਨੂੰ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਗੁੜ ਵੀ ਆਪਾਂ ਐਡ ਕਰ ਸਕਦੇ ਹਾਂ, ਜੈਗਰੀ ਪਾਊਡਰ ਵੀ, ਹਾਂ ਜੈਗਰੀ ਪਾਊਡਰ ਵੀ ਆਪਾਂ ਇਹ 'ਚ ਐਡ ਕਰਨਾ ਹੈਗਾ, ਸ਼ੱਕਰ ਵਗੈਰਾ, ਠੀਕ ਹੈ, ਔਰ ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਕੇ ਇੱਕ ਟਾਈਟ, ਜਿਹਨੂੰ ਆਪਾਂ ਏ ਟਾਈਟ ਬੋਲਦੇ ਨਾ, ਉਸ ਡੱਬੇ 'ਚ ਰੱਖਣਾ, ਠੀਕ ਹੈ, ਉਸ ਤੋਂ ਬਾਅਦ ਤੁਸੀਂ 1 ਗਲਾਸ ਪਾਣੀ, ਸੋਰੀ ਦੁੱਧ ਗਰਮ ਲਵੋ, ਦੁੱਧ ਅਗਰ ਦੇਸੀ ਗਾਂ ਦਾ ਹੋ ਜਾਵੇ ਤਾਂ ਜ਼ਿਆਦਾ ਬਹੁਤ ਹੀ ਬੈਸਟ ਹੈ, ਇਹਦੇ ਵਿੱਚ 1 ਗਲਾਸ ਗਰਮ ਦੁੱਧ ਲਵੋ, ਤੁਸੀਂ 3 ਚਮਚ ਇਹ ਪ੍ਰੋਟੀਨ ਪਾਉਣਾ, ਇੱਕ ਪੂਰੇ ਦੇ ਪੂਰੇ ਪ੍ਰੋਟੀਨ ਬਣ ਗਿਆ ਨੈਚੁਰਲੀ ਪ੍ਰੋਟੀਨ। ਅੱਛਾ, ਵੱਡੀ ਚੀਜ਼ ਜਿੰਨੀਆਂ ਵੀ ਚੀਜ਼ਾਂ ਦੱਸੀਆਂ ਨੇ ਸਾਰੀਆਂ ਨੈਚੁਰਲ ਨੇ,
ਠੀਕ ਕਿਸੇ 'ਚ ਕੋਈ ਸਟੀਰੋਇਡ ਨਹੀਂ ਹੈਗਾ ਠੀਕ ਹੈ ਕਿਸੇ 'ਚ ਕੁਝ ਕੁਛ ਆਰਟੀਫਿਸ਼ਲ ਨਹੀਂ ਹੈ ਔਰ ਆਪਣੇ ਹੱਥੀਂ ਤੁਸੀਂ ਘਰੇ ਬਣਾਉਣੀਆਂ ਨੇ ਠੀਕ ਹੈ ਔਰ ਇਹਨੂੰ ਆਪਾਂ 3 ਚਮਚ ਇੱਕ ਗਲਾਸ ਦੇ ਵਿੱਚ ਪਾਵਾਂਗੇ ਔਰ ਜਿਮ ਕਰਨ ਤੋਂ ਬਾਅਦ ਲੈਣਾ ਹੈਗਾ ਆ ਕੇ ਠੀਕ ਹੈ ਜਿਮ ਕਰਨ ਤੋਂ ਬਾਅਦ ਲੈਣਾ ਕਿਉਂਕਿ ਜੋ ਜਿਮ ਕਰਦੇ ਹਾਂ ਤਾਂ ਉਦੋਂ ਬਾਡੀ ਦੀ ਰਿਕੁਆਇਰਮੈਂਟ ਬਣ ਜਾਂਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਲਵੇ ਉਹ ਠੀਕ ਹੈ ਜਿਮ ਕਰਕੇ ਤੁਸੀਂ ਆਇਓ ਤੁਸੀਂ 30 ਮਿੰਟ ਲਗਾਉਂਦੇ ਹੋ 1 ਘੰਟਾ ਲਗਾਉਂਦੇ ਹੋ 1.5 ਘੰਟਾ 2 ਘੰਟਾ ਲਗਾਉਂਦੇ ਹੋ ਜਿੰਨੇ ਵੀ ਤੁਹਾਡੀ ਕਪੈਸਿਟੀ ਆ ਤੁਸੀਂ ਜਿਮ ਕਰਕੇ ਆਇਓ ਤਾਂ ਉਹਨੂੰ ਠੀਕ ਤੁਸੀਂ ਜਿਮ ਤੋਂ ਬਾਅਦ ਇਹਨੂੰ ਇੱਕ ਗਲਾਸ ਨੂੰ ਪੀਣਾ ਹੈਗਾ ਔਰ ਇਹਦਾ ਇੰਨਾ ਕੁ ਜ਼ਿਆਦਾ ਤੁਹਾਨੂੰ ਇੰਪੈਕਟ ਦਿਖੇਗਾ ਨੈਚੁਰਲੀ ਜਿਹੜੇ ਜਿਹੜੇ ਪ੍ਰੋਟੀਨਸ ਨੂੰ ਆਪਾਂ ਉਸ ਵੇ ਦੇ ਨਾਲ ਅਨੈਚੁਰਲ ਵੇ ਨਾਲ ਲੈਣਾ ਚਾਹੁੰਦੇ ਹਾਂ ਨੈਚੁਰਲੀ ਵੇ ਦੇ ਵਿੱਚ ਇਸ ਫਾਰਮੂਲੇਸ਼ਨ ਨੂੰ ਤੁਸੀਂ ਯੂਜ਼ ਕਰੋ ਔਰ ਸਰੀਰ ਹਾਰਮਫੁਲ ਬਿਮਾਰੀਆਂ ਤੋਂ ਤਾਂ ਜਿਹੜਾ ਬਚੇਗਾ ਹੀ ਉਲਟਾ ਨਰਵਸ ਸਿਸਟਮ ਇੰਨਾ ਜ਼ਿਆਦਾ ਡਿਵੈਲਪ ਹੋ ਜਾਣਾ ਹੈ ਤੁਹਾਡਾ ਬ੍ਰੇਨ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਦੀਆਂ ਜਿੰਨੀਆਂ ਵੀ ਆਰਟਰੀਜ਼ ਵੇਨਸ ਨੇ ਉਹਨਾਂ 'ਚ ਬਲੱਡ ਦਾ ਵਹਾਓ ਇੰਨਾ ਅੱਛਾ ਹੋ ਜਾਣਾ ਹੈ ਤੁਹਾਡਾ ਲੀਵਰ ਇੰਨਾ ਅੱਛੇ ਤਰੀਕੇ ਨਾਲ ਵਰਕ ਕਰੇਗਾ ਕਿ ਤੁਹਾਡੇ ਅੰਦਰ ਅੱਛਾ ਵੱਡੀ ਗੱਲ ਤੁਸੀਂ 80 ਸਾਲ ਦੇ ਵੀ ਹੋਵੋਗੇ ਅਗਰ ਇਸ ਤਰ੍ਹਾਂ ਦੀ ਡਾਈਟ ਦੇ ਨਾਲ ਤੁਸੀਂ ਆਪਣੀ ਬਾਡੀ ਨੂੰ ਡਿਵੈਲਪ ਕੀਤਾ ਹੈ ਮਸਲ ਡਿਵੈਲਪ ਕੀਤੇ ਨੇ 80 ਸਾਲ ਦੀ ਉਮਰ 'ਚ ਵੀ ਬਾਡੀ ਤੁਹਾਡੀ ਤੁਹਾਡਾ ਸਾਥ ਦੇਵੇਗੀ ਠੀਕ ਹੈ ਲੇਕਿਨ ਵੇ ਪ੍ਰੋਟੀਨ ਵਾਲੀ ਬਾਡੀ ਆਈ ਥਿੰਕ ਆਪਾਂ ਬਹੁਤ ਸਾਰੇ ਬਾਡੀ ਬਿਲਡਰਸ ਦੇ ਬਾਰੇ ਅਗਰ ਪੜ੍ਹੀਏ ਨਾ ਤਾਂ ਪਤਾ ਲੱਗਦਾ 3-3 ਤਰ੍ਹਾਂ ਦਾ ਉਹਨਾਂ ਦੇ ਬਾਈਪਾਸ ਸਰਜਰੀ ਹੋ ਚੁੱਕੀਆਂ ਹੁੰਦੀਆਂ ਨੇ ਠੀਕ ਹੈ ਤਾਂ ਆਈ ਥਿੰਕ ਇੰਨਾ ਹਾਰਮਫੁਲ ਵੇ ਇਹਨੂੰ ਆਪਾਂ ਤੰਦਰੁਸਤੀ 'ਚ ਨਹੀਂ ਨਾ ਕਹਿ ਸਕਦੇ ਇਹ ਫਿਰ ਕਿਸ ਲਈ ਹੈ ਵਾਏ ਅਸੀਂ ਆਪਣੀ ਬਾਡੀ ਦੇ ਨੂੰ ਇਸ ਸ਼ੇਪ 'ਚ ਡਿਵੈਲਪ ਕਰ ਰਹੇ ਹਾਂ ਤਾਂ ਕਿਉਂ ਅਲਟੀਮੇਟ ਪਹਿਲਵਾਨ ਦਾ ਮਤਲਬ ਤਾਂ ਇਹ ਹੁੰਦਾ ਸੀ ਕਿ ਅਸੀਂ ਮੋਟੀਵੇਟ ਹੋਈਏ ਕਿ ਸਾਡਾ ਵੀ ਸਰੀਰ ਇਸ ਤਰ੍ਹਾਂ ਦਾ ਤੰਦਰੁਸਤੀ ਭਰਿਆ ਹੋਵੇ ਕਿ ਤੰਦਰੁਸਤ ਬਾਡੀ ਕਹਿ ਸਕਦੇ ਉਹਨੂੰ ਆਪਾਂ ਠੀਕ ਹੈ ਨਾ ਉਹ ਲੈਣ ਤੋਂ ਬਾਅਦ ਸੋ ਇਸ ਤਰ੍ਹਾਂ ਦੇ ਨੈਚੁਰਲ ਫਾਰਮੂਲੇ ਨੂੰ ਤੁਸੀਂ ਅਗਰ ਯੂਜ਼ ਕਰਦੇ ਹੋ ਔਰ ਇਹ ਬੜਾ ਹੀ ਅੱਛਾ ਔਰ ਅਜਮਾਇਆ ਹੋਇਆ ਫਾਰਮੂਲਾ ਵੀ ਹੈ ਠੀਕ ਹੈ ਔਰ ਹੋਰ ਵੀ ਸੱਜਣਾਂ ਨੂੰ ਮੈਂ ਦਿੱਤਾ ਹੋਇਆ ਉਹਨੂੰ ਅੱਛੇ ਰਿਜ਼ਲਟ ਵੀ ਆਏ ਨੇ ਇਹਦੇ 'ਤੇ ਬਾਕੀ ਤੁਸੀਂ ਵੀ ਯੂਜ਼ ਕਰੋ ਅੱਛੇ ਰਿਜ਼ਲਟ ਆਉਣਗੇ ਸਾਈਡ ਇਫੈਕਟ ਕੋਈ ਨਹੀਂ ਹੈ ਵੱਡੀ ਚੀਜ਼ ਹੈਗੀ ਹੈ ਠੀਕ ਹੈ ਸੋ ਕੁਦਰਤ ਦੇ ਬਣੇ ਇਸ ਢਾਂਚੇ ਨੂੰ ਆਪਾਂ ਕੁਦਰਤੀ ਤਰੀਕੇ ਨਾਲ ਡਿਵੈਲਪ ਕਰੀਏ ਤਾਂ ਜੀਵਨ ਭਰ ਦਾ ਦੀ ਉਹ ਇੱਕ ਖੁਰਾਕ ਸਾਡੇ ਸੈੱਲ ਸਾਡੀ ਹੱਡੀ ਦਾ ਹਿੱਸਾ ਬਣ ਕੇ ਰਹਿੰਦੀ ਤੋ ਡਾਕਟਰ ਸਾਹਿਬ ਇਹ ਤਾਂ ਹੋ ਗਿਆ ਕਿ ਆਪਾਂ ਪ੍ਰੋਟੀਨ ਜਿਹੜੀਆਂ ਨੇ ਕਿਹੜੇ ਪ੍ਰੋਟੀਨ ਆਪਾਂ ਨੂੰ ਖਰਾਬ ਕਰਦੇ ਨੇ ਕਿਹੜੇ ਪ੍ਰੋਟੀਨ ਆਪਾਂ ਨੂੰ ਲੈਂਦੇ ਹਾਂ ਹੁਣ ਆਪਾਂ ਇਹ ਵੀ ਦੇਖੀਏ ਵੀ ਤੁਸੀਂ ਕਿਹਾ ਵੀ ਜਦੋਂ ਜਿਮ ਕਰਕੇ ਆਉਂਦੇ ਹਾਂ ਪਰ ਅਕਸਰ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਅਜੇ ਵੀ ਨੇ ਜਿਹੜੇ ਜਿਮ ਸ਼ਾਮ ਦੇ ਵੇਲੇ ਮਤਲਬ ਸ਼ਾਮ ਢਲਦੇ ਲੈਂਦੇ ਨੇ ਸ਼ਾਮ ਢਲਣ ਤੋਂ ਬਾਅਦ ਜਦੋਂ ਉਹ ਬੰਦਾ ਹਨੇਰਾ ਪੈ ਗਿਆ ਆ ਕੇ ਉਸਨੇ ਪ੍ਰੋਟੀਨ ਲਿਆ ਪ੍ਰੋਟੀਨ ਲੈਣ ਤੋਂ ਬਾਅਦ ਉਹ ਜੇਕਰ ਆਰਾਮ ਕਰਨ ਲੱਗ ਜਾਂਦਾ ਜਾ ਕੇ ਪੈਂਦਾ ਤਾਂ ਫਿਰ ਉਹ ਬਾਡੀ ਉਸਨੂੰ ਹਜ਼ਮ ਕਰ ਦੇਵੇਗੀ ਕਿਸ ਤਰ੍ਹਾਂ ਉਹਨੂੰ ਕੋਈ ਨੁਕਸਾਨ ਨਹੀਂ ਕਰੇਗੀ ਪੈ ਕੇ ਜਦੋਂ ਨਹੀਂ ਦੇਖੋ ਜਦੋਂ ਆਪਾਂ ਜਿਮ ਕਰਕੇ ਆਉਂਦੇ ਨਾ ਕੋਈ 1.5-2 ਘੰਟੇ ਲਗਾਉਂਦੇ ਹਾਂ ਤਾਂ ਬਾਡੀ ਨੂੰ ਬਾਡੀ ਦੀ ਜ਼ਰੂਰਤ ਪੈਦਾ ਹੋ ਚੁੱਕੀ ਹੁੰਦੀ ਹੈ ਕਿਉਂਕਿ ਉਹਦੀ ਫੈਟ ਉਹ ਬਰਨ ਹੋ ਚੁੱਕੀ ਹੈ ਠੀਕ ਹੈ ਉਹਦੇ ਕਾਰਬੋਸ ਜਿਹੜੇ ਕਿ ਉਹ ਬਰਨ ਹੋ ਚੁੱਕੇ ਨੇ ਬਾਡੀ ਦੇ ਤਾਂ ਉਹ ਬਾਡੀ ਨੂੰ ਨਵੀਂ ਰਿਕੁਆਇਰਮੈਂਟ ਚਾਹੀਦੀ ਹੈ ਠੀਕ ਹੈ ਤਾਂ ਨਵੀਂ ਇੱਕ ਡਿਮਾਂਡ ਪੈਦਾ ਕਰ ਤੁਸੀਂ ਉਹਨੂੰ ਲੈਂਦੇ ਹੋ ਤਾਂ ਉਹ ਕਿਉਂਕਿ ਤੁਸੀਂ ਉਹਨੀ ਜਗ੍ਹਾ ਬਣਾ ਕੇ ਆਏ ਹੋ ਤੁਸੀਂ ਇਹ ਨਹੀਂ ਕਿ ਉਹਨੂੰ ਰੈਗੂਲਰ ਹੀ ਪੀ ਕੇ ਸੌਂ ਜਾਂਦੇ ਹੋ ਤੁਸੀਂ 2 ਘੰਟੇ ਲਗਾਏ ਆ ਤਾਂ ਜਗ੍ਹਾ ਬਣ ਗਈ ਨਾ ਉਹਦੀ ਬਾਡੀ ਦੀ ਜ਼ਰੂਰਤ ਬਣ ਗਈ ਤੁਸੀਂ ਉਸ ਤੋਂ ਬਾਅਦ ਲੈਂਦੇ ਹੋ ਉਹਨੂੰ ਤਾਂ ਉਹ ਉਸ ਤੋਂ ਬਾਅਦ ਤੁਸੀਂ ਰੈਸਟ ਕਰ ਸਕਦੇ ਹੋ ਫਿਰ ਨਹੀਂ ਕੋਈ ਦਿੱਕਤ ਹੈਗੀ ਬਟ ਜੇ ਤੁਸੀਂ ਉਹਨੂੰ ਸਵੇਰ ਸ਼ਾਮ ਲੈ ਰਹੇ ਹੋ ਜਿਮ ਜਾ ਹੀ ਨਹੀਂ ਰਹੇ ਹੋ ਫਿਰ ਤਾਂ ਡੈਫੀਨੇਟਲੀ ਉਹ ਆਪਣਾ ਇੱਕ ਹਰ ਚੀਜ਼ ਐਕਸੈਸ ਹੋ ਗਈ ਨਾ ਵੱਧ ਗਈ ਪ੍ਰੋਟੀਨ ਵੀ ਵੱਧ ਜਾਣਗੇ ਫੈਟ ਵੀ ਵੱਧ ਜਾਏਗੀ ਕਾਰਬੋਹਾਈਡ੍ਰੇਟ ਵੀ ਵੱਧ ਜਾਣਗੇ ਡਾਕਟਰ ਸਾਹਿਬ ਤੁਹਾਡਾ ਨਿਊਜ਼ ਏਸ਼ੀਆ ਪੰਜਾਬੀ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਨਿਊਜ਼ ਏਸ਼ੀਆ ਪੰਜਾਬੀ ਔਰ ਸਾਰੇ ਦਰਸ਼ਕਾਂ ਦਾ ਇਹਨਾਂ ਪਿਆਰ ਦੇਣ ਲਈ ਧੰਨਵਾਦ ਜੀ ਬਹੁਤ ਧੰਨਵਾਦ ਸੋ ਇਹਨਾਂ ਡਾਕਟਰ ਵਰਿੰਦਰ ਸਿੰਘ ਭੁੱਲਰ ਜਿਨ੍ਹਾਂ ਨੇ ਸਾਨੂੰ ਜਿਮ ਪ੍ਰੋਟੀਨ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਜਿਮ ਜਾਣ ਵਾਲੇ ਬੱਚੇ ਨੌਜਵਾਨ ਜਿਹੜੇ ਨੇ ਉਹ ਪ੍ਰੋਟੀਨਸ ਲੈ ਰਹੇ ਨੇ ਪਾਊਡਰ ਪ੍ਰੋਟੀਨ ਲੈ ਰਹੇ ਨੇ ਡੱਬਾਬੰਦ ਪ੍ਰੋਟੀਨ ਲੈ ਰਹੇ ਨੇ ਬਾਜ਼ਾਰੀ ਪ੍ਰੋਟੀਨ ਲੈ ਰਹੇ ਨੇ ਅਤੇ ਉਹਨਾਂ ਦੇ ਬਾਡੀ ਦੇ ਉੱਤੇ ਸਰੀਰ ਦੇ ਉੱਤੇ ਕਿਸ ਤਰ੍ਹਾਂ ਨੁਕਸਾਨ ਹੋ ਰਿਹਾ ਉਹਨਾਂ ਚੀਜ਼ਾਂ ਦਾ ਕਿਸ ਤਰ੍ਹਾਂ ਸਰੀਰ ਜਿਹੜਾ ਬਿਮਾਰੀਆਂ ਦਾ ਘਰ ਬਣਦਾ ਇਹ ਪ੍ਰੋਟੀਨ ਅੰਦਰ ਜਾ ਕੇ ਕਿਸ ਤਰ੍ਹਾਂ ਕੰਮ ਕਰਦੇ ਨੇ ਕਿਸ ਤਰ੍ਹਾਂ ਜਿਹੜਾ ਸਰੀਰ ਨੂੰ ਖਰਾਬ ਕਰਦੇ ਨੇ ਕਿੰਨੇ ਲੰਮੇ ਸਮੇਂ ਦੇ ਵਿੱਚ ਜਾ ਕੇ ਆਪਾਂ ਨੂੰ ਇਹ ਰਿਜ਼ਲਟ ਦੇਣੇ ਮਾੜੇ ਰਿਜ਼ਲਟ ਦੇਣੇ ਸ਼ੁਰੂ ਕਰ ਦਿੰਦੇ ਨੇ ਜਿਸ ਸਰੀਰ ਨੂੰ ਬਣਾਉਣ ਲਈ ਅਸੀਂ ਪ੍ਰੋਟੀਨ ਲੈ ਰਹੇ ਹਾਂ ਉਹ ਸਰੀਰ ਬਣਨ ਦੀ ਬਜਾਏ ਉਲਟਾ ਵਿਗੜ ਜਾਂਦਾ ਅਤੇ ਵਿਗੜ ਕੇ ਸਾਨੂੰ ਮੰਜੇ 'ਤੇ ਪਾ ਦਿੰਦਾ ਅਤੇ ਜਿਹੜੀ 100 ਸਾਲ ਦੀ ਉਮਰ ਦਾ ਸਰੀਰ ਵਾਸਤੇ ਜਿਉਣ ਵਾਸਤੇ ਸਾਨੂੰ ਉਸ ਪਰਮ ਪਿਤਾ ਪਰਮੇਸ਼ਵਰ ਨੇ ਧਰਤੀ 'ਤੇ ਭੇਜਿਆ ਅਸੀਂ ਉਸ ਨੂੰ ਅੱਧੀ ਉਮਰ ਵੀ ਜਿਹੜੀ ਆ ਉਹ ਜੀ ਨਹੀਂ ਪਾਉਂਦੇ ਅਤੇ ਇਹ ਉਹਦਾ ਮੇਨ ਕਾਰਨ ਜਿਹੜਾ ਇਹ ਡਿੱਬਾਬੰਦ ਪ੍ਰੋਟੀਨ ਜਿਹੜੇ ਨੇ ਉਹ ਇੱਕ ਵੱਡਾ ਰੋਲ ਨਿਭਾ ਰਹੇ ਨੇ ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਆਪਣੀ ਰਾਏ ਸਾਨੂੰ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਸ ਦਾ ਫਾਇਦਾ ਸਾਰੇ ਲੈ ਸਕਣ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ ਇੱਕ ਨਵੇਂ ਮਹਿਮਾਨ ਦੇ ਨਾਲ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਧੰਨਵਾਦ